ਤੁਸੀਂ ਜਿਹੜੇ ਕਮਰੇ ਚ ਰਹਿੰਦੇ ਸੀ ਆਗਾ ਮਾਜਿਦ ਔਰ ਸਲੀਮ ਅਲਬੇਲਾ, ਤੁਸੀਂ ਆਪਰੇਸ਼ਨ ਥੀਏਟਰ ਕਿਉਂ ਰੱਖਿਆ ਸੀ ਉਹਦਾ ਨਾਂ? ਆਪਰੇਸ਼ਨ ਥੀਏਟਰ ਇਸ ਲਈ ਰੱਖਿਆ ਸੀ ਕਿ ਸਲੀਮ ਦੀ ਤਬੀਅਤ ਖਰਾਬ ਰਹਿੰਦੀ ਸੀ। ਅੱਛਾ, ਮਤਲਬ ਉਦੋਂ ਉਹਦਾ ਪ੍ਰੋਬਲਮ ਸੀ ਤੇ ਉਹ ਕਮਰਾ ਸਲੀਮ ਦਾ ਸੀ। ਠੀਕ ਹੈ, ਹਾਂਜੀ, ਉਹ ਸੀ ਕਹਿੰਦੇ ਮਰੀਜ਼ ਉਧਰ ਪਿਆ। ਠੀਕ ਹੈ, ਉਹਦਾ ਨਾਂ ਆਪਰੇਸ਼ਨ ਥੀਏਟਰ ਪਾ। ਠੀਕ ਹੈ, ਉਦੋਂ ਖੰਘ ਦਾ ਇੱਕ ਹੁੰਦਾ, ਉਦੋਂ ਬਹੁਤ ਬਿਮਾਰ ਸੀ ਤਾਂ ਅੱਲਾ ਪਾਕ ਉਹਨੂੰ ਸਿਹਤ ਤੰਦਰੁਸਤ ਸੀ। ਉਹਦਾ ਇਸ ਲਈ ਨਾਂ ਸੀ ਨਾ ਆਪਰੇਸ਼ਨ ਥੀਏਟਰ, ਕਿ ਉਧਰ ਨਾ ਜਾਣਾ, ਉਧਰ ਆਪਰੇਸ਼ਨ ਥੀਏਟਰ ਮਰੀਜ਼ ਸੁੱਤਾ ਹੈ। ਲੇਕਿਨ ਉਹ ਜਿਹੜੇ ਦਿਨ ਗੁਜ਼ਰਨ ਆਪ ਸਾਹਿਬ ਇਕੱਠੇ ਜਿਹੜੇ ਸੀ ਦਿਨ, ਜਿਹੜਾ 6-7 ਸਾਲ ਕਲਾਸ ਉਹ ਦਿਨ ਜਿਹੜੇ ਸਟਰਗਲ ਦਾ ਦੌਰ ਹੋਵੇ ਔਰ ਫਿਰ ਸਫ਼ਰ ਕਾਮਯਾਬੀ ਮਿਲੇ, ਹਾਂ ਤਾਂ ਫਿਰ ਤੁਹਾਨੂੰ ਅੱਗੋਂ ਕੁਝ ਅਜੇ ਨਜ਼ਰ ਵੀ ਨਹੀਂ ਆ ਰਿਹਾ ਕਿ ਗੱਲ ਕਿੱਧਰ ਨੂੰ ਜਾਣੀ। ਉੱਥੇ ਫਿਰ ਜਦੋਂ ਲਾਹੌਰ ਆ ਗਿਆ ਤੇ ਫਿਰ ਆਫਤਾਬ ਸਾਹਿਬ ਨੇ ਇਹਨਾਂ ਨੂੰ ਆਗਾ ਨੂੰ, ਸਲੀਮ ਨੂੰ, ਹਨੀ ਨੂੰ, ਸਖਾਵਤ, ਖਬਰਨਾਕ, ਇਹਨਾਂ ਨੇ ਬਹੁਤ ਦੇਰ ਕੀਤਾ ਹੈ। ਫਿਰ ਉੱਥੋਂ ਜੰਪ ਵੱਜਿਆ ਸਾਰਿਆਂ ਦਾ ਤੇ ਮੈਂ ਉਹਨਾਂ ਨਾਲ ਹਮਾਕਤੇ ਕੀਤਾ, ਮਹਿਮੂਦ ਸਲਮ ਸਾਹਿਬ ਤੇ ਮੈਂ। ਪਹਿਲੀ ਵਾਰੀ ਅਸੀਂ ਬੜੇ ਅਰਸੇ ਬਾਅਦ ਉਹਦੇ ਚ, ਤੇ ਮੈਂ ਆਫਤਾਬ ਸਾਹਿਬ ਨੂੰ ਕਿਹਾ ਮੈਂ ਤੇ ਡਰਾਮੇ ਤੋਂ ਬਾਅਦ ਸ਼ੂਟ ਕਰ ਸਕਦਾ, ਉਹਨਾਂ ਕਿਹਾ ਬਾਅਦ ਚ ਕਰ ਲਾਂਗੇ। ਅੱਛਾ ਨਾਸਰ ਭਾਈ, ਫਿਲਮ ਦੀ ਸ਼ੂਟਿੰਗ ਦੇ ਦੌਰਾਨ ਕੋਈ ਯਾਦਗਾਰ ਵਾਕਿਆ ਤੁਹਾਨੂੰ ਯਾਦ ਨੇ? ਕਦੀ ਕੋਈ ਕੰਮ ਖਰਾਬ ਹੋ ਗਿਆ ਸ਼ੂਟਿੰਗ ਦੇ ਦੌਰਾਨ ਜਾਂ ਕੋਈ ਮਸਲਾ ਹੋ ਗਿਆ ਹੋਵੇ? ਨਹੀਂ, ਇੱਕ ਮਤਲਬ ਕਿ ਇੱਕ ਜਿਹੜੇ ਕੈਰੀਅਨ ਜੱਟਾ 3 ਸੀ ਜੀ, ਇਹਦੇ 'ਚ ਨਾ ਇੱਕ ਬੰਦੇ ਦਾ ਚੇਜ਼ਾ ਲਿਆ ਸੀ ਉਹਨਾਂ ਨੇ ਸਾਰੇ ਮਿਲ ਕੇ, ਗਿੱਪੀ ਭਾਜੀ, ਖੂਬੀ ਭਾਜੀ, ਬੀਨੂ ਭਾਜੀ ਸਾਰੇ, ਉਹ ਐਵੇਂ ਇੱਕ ਸੀਨ ਜਿਹਾ ਬਣ ਗਿਆ। ਠੀਕ ਹੈ, ਉੱਥੇ ਬੈਠੇ ਆ ਨਾ ਸੈਂਟਰ ਲੰਡਨ, ਉੱਥੇ ਨਾਖੂਨ ਮੈਂ ਕੱਟ ਰਿਹਾ ਸੀ। ਠੀਕ ਹੈ, ਮੇਰੇ ਨਾਲ ਮੁੰਡਾ ਹੈ ਉਹਨਾਂ ਦਾ ਕਾਮੇਡੀਅਨ ਸੰਘਾ, ਠੀਕ ਹੈ, ਘੁੱਗੀ ਭਾਜੀ ਦਾ ਸ਼ਗਿਰਦ ਹੈਗਾ। ਠੀਕ, ਤੇ ਉਹ ਨਾ ਉਹ ਮੇਰੇ ਨਾਲ ਬੈਠਾ ਸੀ, ਉਹਨੇ ਕਿਹਾ ਭਾਜੀ ਮੈਨੂੰ ਵੀ ਦੇ ਦਿਓ, ਮੈਂ ਵੀ ਕੱਟ ਲਵਾਂ, ਉਹਨੇ ਕੱਟ ਲਿਆ। ਉਹਨਾਂ ਨੂੰ ਉਦੋਂ ਸ਼ਰਾਰਤ, ਘੁੱਗੀ ਭਾਜੀ ਸ਼ਰਾਰਤੀ ਆਦਮੀ ਨੇ, ਠੀਕ ਹੈ, ਉਹਨਾਂ ਨੇ ਉੱਧਰ ਦੇਖਿਆ, ਉਹਨਾਂ ਨੇ ਮੈਨੂੰ ਬੁਲਾਇਆ, ਉਹਨਾਂ ਕਿਹਾ ਭਾਜੀ ਤੁਸੀਂ ਉੱਥੇ ਨਾਖੂਨ ਕੱਟੇ ਨੇ ਅਤੇ ਇਹ ਤੁਸੀਂ ਚੁੱਪ ਰਹਿਣਾ, ਅਤੇ ਇਹ ਨਾ ਕਿ ਇੱਕ ਸਿਰ ਚੇਜ਼ਾ ਲੈਣਾ। ਮੈਂ ਕਿਹਾ ਠੀਕ ਹੈ। ਉਹਨਾਂ ਨੇ ਆਪਣੀ ਜਿਹੜੀ ਕੁੜੀ ਸੀ ਉੱਥੇ ਜਿਹੜਾ ਸਾਰਾ ਅਰੇਂਜ ਕਰਦੀ ਸੀ, ਉਹਨੂੰ ਬੁਲਾਇਆ, ਉਹਨੂੰ ਇਤਮਾਦ 'ਚ ਲਿਆ, ਉਹਨੂੰ ਕਹਿੰਦੇ ਕਿ ਤੂੰ ਦੱਸ ਆ ਕੇ ਕਹਿਣਾ। ਉਹ ਆ ਕੇ ਕੁੜੀ ਕਹਿੰਦੀ ਨਾਖੂਨ ਕਿਹਨੇ ਕੱਟੇ ਉੱਥੇ? ਐਮੀਗ੍ਰੇਸ਼ਨ ਤੋਂ ਕਾਲ ਹੈਗੀ। ਉਹ ਮੈਂ ਕਿਹਾ ਮੈਂ ਭਾਜੀ ਕੱਟੇ ਨੇ, ਅਤੇ ਉਹ ਕਹਿੰਦੇ ਭਾਜੀ ਤੁਹਾਨੂੰ ਪਤਾ ਨਹੀਂ ਇੱਥੇ ਨਾਖੂਨ ਨਹੀਂ ਕੱਟੀ ਦੇ? ਮੈਂ ਕਿਹਾ ਯਾਰ ਮੈਨੂੰ ਕੀ ਪਤਾ ਨਹੀਂ ਕੱਟੀ ਦੇ? ਉਹਨੇ ਸੰਘੇ ਨੇ ਕਿਹਾ ਭਾਜੀ ਨਾਖੂਨ ਤਾਂ ਮੈਂ ਵੀ ਕੱਟੇ ਨੇ। ਕਹਿੰਦਾ ਲਓ, ਕਹਿੰਦੇ ਇੱਥੇ ਇੱਕ ਨਾਖੂਨ ਕੱਟਣਾ ਜਿਹੜਾ ਉਹਨਾਂ ਇਮੀਗ੍ਰੇਸ਼ਨ ਤੋਂ ਆ ਰਹੀ ਕਾਲਾਂ, ਬੜਾ ਭੈੜਾ ਕੰਮ ਹੈ। ਕਿਉਂ ਜੀ, ਕੀ ਹੋਇਆ ਨਾਖੂਨ ਕੱਟਣਾ? ਕਹਿੰਦੇ ਜੀ ਇੱਥੇ ਇੱਕ ਬੰਦੇ ਨੇ ਨਾਖੂਨ ਕੱਟੇ ਸੀ ਤੇ ਇੱਕ ਗੋਰੀ ਦੇ ਕੁੱਤੇ ਨੇ ਖਾ ਲਏ ਸੀ, ਉਹ ਮਰ ਗਿਆ ਸੀ। ਅੱਛਾ, ਤੇ ਉੱਥੇ ਦੇ ਵਾਸਤੇ ਉੱਥੇ ਉਹ ਉਹਨਾਂ ਨੇ ਸੂਲ ਬਣਾਤਾ ਕਿ ਅੱਜ ਤੋਂ ਬਾਅਦ ਇੱਕ ਨਾਖੂਨ ਨਹੀਂ ਕੱਟੀ ਦੇ। ਠੀਕ ਹੈ, ਉਹ ਮੈਂ ਹਲਕਾ ਜਿਹਾ ਅੱਖਾਂ 'ਚ ਗਲੇਰ ਲਿਆਂਦੀ, ਮੈਂ ਕਿਹਾ ਭਾਜੀ ਹੁਣ ਕੀ ਬਣੇ? ਉਹ ਮੈਂ ਕਿਹਾ ਤਾਂ ਉਹ ਮੈਨੂੰ ਘੁੱਗੀ ਭਾਜੀ ਨੇ ਜੱਫੀ ਪਾ ਲਈ, ਭਾਜੀ ਕੁਛ ਨਹੀਂ ਹੁੰਦਾ। ਮੈਂ ਉਹਦੇ ਲਈ ਮਹਿਰ ਹੋਇਆ ਨਾ, ਉਹਨੇ ਕਿ ਉਹਨੂੰ ਉਹ ਪੱਕਾ ਹੋ ਗਿਆ, ਉਹਨੇ ਰੋਣਾ ਸ਼ੁਰੂ ਕਰਤਾ। ਤੁਹਾਨੂੰ ਪਤਾ ਸੀ ਪਹਿਲਾਂ ਹੀ? ਉੱਥੇ ਉਹਨਾਂ ਕਿਹਾ ਗਿੱਪੀ ਗਿੱਪੀ ਨਾ ਦੱਸਣਾ, ਗਿੱਪੀ ਭਾਜੀ ਨਾ, ਗਿੱਪੀ ਭਾਜੀ ਆਏ ਉਹਨਾਂ ਨੂੰ, ਉਹਨਾਂ ਕਿਹਾ ਯਾਰ ਇਹ ਸਬਸਿਡੀ ਮਰ ਜਾਏਗੀ, ਉਹਦੀ ਸਾਰਾ ਕੰਮ ਹੈ, ਫਿਲਮ ਦਾ ਨੁਕਸਾਨ ਹੋ ਜਾਣਾ ਸਾਰਾ। ਉਹਨਾਂ ਨੇ ਇਸ ਚੀਜ਼ ਦਾ ਸਾਰੇ ਅਸੀਂ ਮਿਲ ਕੇ, ਰਾਈਟਰ ਆਇਆ ਉਹ ਰੋਣ ਲੱਗ ਪਿਆ, ਬੀਨੂ ਭਾਜੀ ਆਏ ਉਹ ਰੋਣ ਲੱਗ ਪਿਆ। ਅੱਛਾ, ਪੂਰਾ ਪਲੈਨ ਬਣਾ, ਪਲੈਨ ਬਣਾ ਕੇ ਘੁੱਗੀ ਭਾਜੀ ਆਏ, ਉਹਨੇ ਕਹਿੰਦੇ ਯਾਰ ਹੁਣ ਮੈਂ ਕੀ ਕਰਾਂ? ਉਹ ਬੰਦਾ ਇਸ ਕੰਮ ਤੇ ਆ ਗਿਆ, ਉਹਨੇ ਕਿਹਾ ਭਾਜੀ ਨੁਕਸਾਨ, ਮੈਂ ਘਰ ਵੇਚ ਦਿਆਂਗਾ, ਮੇਰਾ ਇੰਨਾ ਦਾ ਘਰ ਰਹੇ, ਮੇਰੇ ਇੰਨੇ ਪੈਸੇ ਪੈ ਰਹੇ ਬੈਂਕ 'ਚ, ਉਹਨੇ ਸਾਰੇ ਦੱਸਦੇ ਉਹਨੇ ਨਾਲ ਵੀਡੀਓ ਬਣ ਗਈ। ਠੀਕ ਹੈ, ਉਹਨੇ ਸਾਰਿਆਂ ਨੇ ਕਿਹਾ ਸਾਰੇ ਆਪਣੀ ਪੇਮੈਂਟਾਂ ਛੱਡ ਦਿਓ, ਫਿਰ ਹੀ ਮੁਕਣਾ ਹੈਗਾ। ਸਾਰਿਆਂ ਨੇ ਕਿਹਾ ਮੈਂ ਪੇਮੈਂਟਾਂ ਸਾਰੇ ਛੱਡ ਦਿਆਂਗੇ। ਸਭ ਨੇ ਕਿਹਾ ਜੀ ਸੀ ਉਹਨੇ ਬੈਨ ਹੋ ਜਾਣਗੇ, ਫਿਰ ਡਿਪੋਰਟ ਹੋਣਗੇ, ਫਿਰ ਸਾਰੇ ਮੁਲਕਾਂ ਦੇ ਲਿੰਕ ਹਰ ਜਗ੍ਹਾ ਤੇ ਬੈਨ ਹੋ ਜਾਣਗੇ। ਉਹ ਸਾਰਿਆਂ ਪੇਮੈਂਟਾਂ ਛੱਡਤੀਆਂ ਕੈਦ ਤੇ। ਸੋਨਮ ਬਾਜਵਾ, ਸੋਨਮ ਨੇ ਕਿਹਾ ਮੈਂ ਕਿਉਂ ਛੱਡਾਂ? ਅਲੱਗ ਨੂੰ ਪਤਾ ਹੈਗਾ ਕਿ ਚੇਜ਼ਾ ਹੋ ਰਿਹਾ, ਉਹਨੇ ਕਿਹਾ ਮੈਂ ਕਿਉਂ ਛੱਡਾਂ? ਉੱਪਰ ਜਾ ਕੇ ਨਾ ਸੰਗਾ ਕਹਿੰਦਾ ਬੁਰੇ ਵਕਤ ਤੇ ਇਹੋ ਜਿਹੀ ਔਰਤਾਂ ਕੰਮ ਨਹੀਂ ਆਉਂਦੀਆਂ। ਜਿਸ ਨੇ ਬਿਲਕੁਲ ਪੀਕ ਦੇ ਆਫਸ ਆ ਚਲਾ ਗਿਆ ਨਾ, ਉਸ ਗਿੱਪੀ ਨੇ ਕਿਹਾ ਮਰ ਜਾਏਗਾ।
यार थां मर जाएगा। उथे उन्हें कहा ना कि भाजी थोड़े फिर बह के इना रोया उ कहना मैं किसी तो कोई नहीं है तो नसर पा के रोए ना उदो मैं पता है सारी दुनिया नु पता है टाइम से ना हस हस के अज भी मैं कहते भाजी तुम मैं फसाया पिछले दिन इतने करतारपुर इंडियन फनकार आए से बल्कि इफ्तिखार ठाकुर साहब से उन्होंने होस्ट किया वो की प्लान से और क्या फ्यूचर चाहे ऐसा कोई प्लान है कि इंडियन फनकार पाकिस्तान आन और इतने कुछ सुने कुछ शूटिंग होए प्लान है अपना प्लान है साडा अपना गिप्पी भाई जी की फिल्म है जिन्हें लाहौर ने देखा ठीक है वो प्लान कर रहे हैं कि इधर ही शूट होगी ठीक है उधर भी ठीक है एक एमी विर्क ने मेरे भरा ने उन्हें एक अनाउंस की फिल्म तो थोड़ा जहा हालात इधर कोई अगर हुए गर्म दिन तो फिर है लेकिन प्लान पक्का है चलो अल्लाह करे कि हालात बेहतर होने चाहिए हाँ। दोनों मुल्क का फायदा है सकाफत मतलब उधर के लोग इधर आन इधर अली उधर जान हाँ जी बेहतर मुल्क का ही फायदा है ना वो तो कहते हैं कि भाजी अल्लाह करे इंजी हो जाए तो नाल वागा टप के शूट करके चार दिन बाबा मैं वापस आ जाऊँ बिल्कुल भावे सुबह वापस आ जाए ये तो होना चाहिए लेकिन यह प्लान है कि इतने फिल्म जरूर शूट करेंगे तो एक बड़ा मशहूर डायलॉग है अन्नी दिया ये मजाक है और ए अन्नी दिया ए लफ्ज़ से इतना मशहूर है मैं कई जगह तो अपने दोस्तों नु मतलब एवे एक दूजे नु अन्नी दिया कह रहे होंदे ने अच्छा मैनु पता ही नहीं सी इतना मशहूर है मैनु आप नु नहीं पता ए भी खबरदार दे विच किया है मैं अच्छा ए गब्बर सिंह वाले रोल च किया है ठीक है वो वायरल इतना हो गया बल्कि गाने ही बनाए ने उन्होंने फिर एमी ने फिल्म प्रोड्यूस की उन्हें ना ही रखा डांस सिखा रहा कि पुत्र एक हाथ इथे रखना है एक हाथ रखना है इथे फिर हल्का जा चल मेरा पुत्र ठीक है मैनू अमरिंदर गिल ने कहा भाजी पहले फिल्म का इस फिल्म का नाम सांझा बेड़ा अच्छा तो डायलॉग तो नाम ही चेंज कर लिया उन्होंने ना रख ली जा सो मैं हाँ रख लो फिर चल मेरा पुत ना होया बरकत ही इनी पै गई फिर शायद ना कोई होंगी गल सी लेकिन चल मेरा पुत नहीं यूके जो तुसी शूटिंग करते हो इस तरह तुहाडी एक देखी कि हस्पताल वाली और इस तरह जिहड़ी शूटिंग होंदी है जिहदे विच नाल गोरे होंदे ने वो किस तरीके नाल मैनेज होंदा उन्हां नूं पूरा सिखांदे हो या बस कहंदे हो कि यार कर लैणा बाकी एडिटिंग विच कम सैट कर लांगे किसी हस्पताल च तुसी बैठे हो किसी जगह तो लंघ रहे हो पुलिस वाले ने ये वो यह सारा किस तरह प्लैन होंदा है जिहड़े विच कैरेक्टर होंदे ने जी जी इस असल ते उत्थों दे आर्टिस्ट होंदे ने अच्छा प्रॉपर उन्हां नूं कास्ट कीता जांदा है ओके ऐ नहीं होंदे कि नहीं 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 सर उन्होंने बहुत सारी फिल्मों में आप सब किसी चंगी भली बड़ी फिल्म में दो सीन किए ने ठीक है वो फिर वर्दी पहन जाते हैं पुलिस वाली या डॉक्टर वाली या नर्स वाली जो प्रोफेशनल होंगे ठीक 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 अच्छा मैं पहले समझ जाती कि शायद थाने तो अद्धा घंटा ले लिया होना यार जड़ा भी आ गया बैठा हुआ तो नाल कर लेंगे वो तो इदारे ने तो मतलब 100 बंदा चाहिए 20 चाहिए 40 चाहिए वो तो इदारे ने रजिस्टर अदारे ने जिन्हों को अपने आर्टिस्ट ने ठीक है सब रोल वास्ते हां वो प्रोवाइड कर दें तो सारा कुछ ठीक हो गया प्रोफेशनल तो लग वो काम भी लग रहा होंगे यार अरे लग तो प्रोफेशनल रहा होंगे प्रोफेशनल काम देख के नहीं लगता कि कच्चा काम है ना ना सर रात फाड़ ही नहीं सकते